ਪਿਆਰੇ ਦੋਸਤੋ, ਅਜੋਕੇ ਸਮੇਂ ਦੇ ਵਿੱਚ ਹਰ ਇਨਸਾਨ ਕਿਸੇ ਨਾ ਕਿਸੇ ਟੈਨਸ਼ਨ ਦੇ ਨਾਲ ਭਰਿਆ ਹੋਇਆ। ਉਹ ਟੈਨਸ਼ਨ ਉਸਦੇ ਕਾਰੋਬਾਰ ਦੀ ਹੋਵੇ, ਉਸਦੇ ਸਰੀਰ ਦੇ ਰੋਗਾਂ ਪ੍ਰਤੀ ਹੋਵੇ, ਕਿਸੇ ਦੇ ਜਵਾਕ ਦਾ ਵਿਆਹ ਨਹੀਂ ਹੋ ਰਿਹਾ ਉਹਦੀ ਟੈਨਸ਼ਨ ਹੋਵੇ, ਕਿਸੇ ਦੇ ਘਰੇਲੂ ਕਲੇਸ਼ ਦੀ ਟੈਨਸ਼ਨ ਹੋਵੇ। ਕਿਸੇ ਨਾ ਕਿਸੇ ਪਾਸਿਓਂ ਹਰ ਇਨਸਾਨ ਟੈਨਸ਼ਨ ਦੇ ਨਾਲ, ਐਂਗਜ਼ਾਇਟੀ ਦੇ ਨਾਲ ਘਿਰਿਆ ਹੋਇਆ। ਅੱਜ ਦੀ ਕਲਾਸ ਵਿੱਚ ਆਪਾਂ ਸਰੀਰ ਨੂੰ ਰਿਲੈਕਸ ਕਰਨ ਦੀ ਟੈਕਨੀਕ ਤੋਂ ਜਾਣੂ ਹੋਵਾਂਗੇ ਔਰ ਇਹਨਾਂ ਐਂਗਜ਼ਾਇਟੀਜ਼ ਨੂੰ, ਟੈਨਸ਼ਨ ਨੂੰ ਮਿਟਾਉਣ ਵਾਸਤੇ, ਦੂਰ ਕਰਨ ਵਾਸਤੇ ਅਸੀਂ ਸਭ ਦਵਾਈਆਂ ਦਾ ਸਹਾਰਾ ਲੈਂਦੇ ਹਾਂ। ਪਰ ਇਹਨਾਂ ਟੈਨਸ਼ਨਸ ਦੇ ਵਰੀਜ਼ ਦੇ ਨਾਲ ਕੀ ਹੁੰਦਾ, ਸਾਡੇ ਬਾਡੀ ਦੇ ਜਿਹੜੇ ਸੈੱਲ ਨੇ, ਆਰਗਨਸ ਨੇ, ਟਾਈਟ ਹੁੰਦੇ ਜਾਂਦੇ ਨੇ, ਅਸੀਂ ਹੋਰ ਬਿਮਾਰ ਹੁੰਦੇ ਜਾਂਦੇ ਹਾਂ। ਕਿਉਂ? ਜੋ ਸਾਡੀ ਮਾਨਸਿਕ ਸਥਿਤੀ ਠੀਕ ਨਹੀਂ ਹੁੰਦੀ, ਸਾਡੇ ਬਾਡੀ ਦੇ ਆਰਗਨ, ਸੈੱਲਸ ਟਾਈਟ ਹੁੰਦੇ ਜਾਣਗੇ, ਸਾਡਾ ਚਿਹਰਾ ਮੁਰਝਾਇਆ ਹੋਇਆ ਲੱਗੇਗਾ, ਅਸੀਂ ਆਪਣੀ ਉਮਰ ਤੋਂ ਹੋਰ ਵੱਡੇ ਲੱਗਣੇ ਸ਼ੁਰੂ ਹੋ ਜਾਂਦੇ ਹਾਂ। ਇਹਨਾਂ ਤੋਂ ਮੁਕਤੀ ਪਾਉਣ ਲਈ ਅਸੀਂ ਅੱਜ ਇੱਕ ਟੈਕਨੀਕ ਅਡਾਪਟ ਕਰਨ ਜਾ ਰਹੇ ਹਾਂ, ਜਿਹਦੇ ਨਾਲ ਤੁਹਾਡੇ ਚਿਹਰੇ 'ਤੇ ਹਰ ਵੇਲੇ ਖੁਸ਼ੀ ਰਹੇਗੀ। ਸਾਡੇ 'ਤੇ ਜੇ ਕੋਈ ਮੁਸੀਬਤ ਵੀ ਆਉਂਦੀ ਹੈ ਤਾਂ ਸਾਨੂੰ ਉਸ ਨੂੰ ਝੇਲਣ ਦਾ, ਉਸ ਮੁਸੀਬਤ ਦਾ ਸਾਹਮਣਾ ਕਰਨ ਦੀ ਸਾਡੇ ਦੇ ਵਿੱਚ ਪਾਵਰ ਆ ਜਾਂਦੀ ਹੈ। ਇਹ ਇੱਕ ਬੜੀ ਸੌਖੀ ਟੈਕਨੀਕ ਹੈ ਜਿਹੜੀ ਕਿ 2 ਮਿੰਟ ਦੇ ਵਿੱਚ ਤੁਸੀਂ ਇੱਕਦਮ ਰਿਲੈਕਸ ਹੋ ਜਾਓਗੇ, ਚਿੰਤਾ ਤੋਂ ਮੁਕਤ ਹੋ ਜਾਓਗੇ। ਇਹਦੇ ਵਿੱਚ ਸਿੰਪਲ, ਤੁਸੀਂ ਚੇਅਰ 'ਤੇ ਬੈਠੋ ਜਾਂ ਨੀਚੇ ਬੈਠ ਜਾਓ, ਚੌਂਕੜੀ ਮਾਰ ਕੇ ਬੈਠੋ, ਤੁਹਾਡੀ ਇੱਛਾ। ਰੀੜ੍ਹ ਦੀ ਹੱਡੀ ਸਿੱਧੀ ਕਰ ਲਓ, ਆਪਣੀ ਗਰਦਨ ਸਿੱਧੀ ਕਰ ਲਓ, ਆਪਣੀ ਬਿਲਕੁਲ ਸਿੱਧੀ ਰਹੇਗੀ ਤੁਹਾਡੀ। ਔਰ ਤੁਹਾਡੇ ਹੱਥ ਦੀਆਂ ਹਥੇਲੀਆਂ ਜਿਹੜੀਆਂ ਨੇ ਉਹ ਤੁਹਾਡੇ ਗੋਡਿਆਂ 'ਤੇ ਰਹਿਣਗੀਆਂ। ਅੱਖਾਂ ਬੰਦ ਕਰ ਲਓ ਆਪਣੀਆਂ। ਆਪਣੇ ਸਾਹ ਨੂੰ ਛੱਡਦੇ ਜਾਓ, ਬਾਹਰ ਛੱਡਦੇ ਜਾਓ, ਸਾਹ ਨੂੰ ਛੱਡਦੇ ਜਾਓ। ਔਰ ਸਾਹ ਦੇ ਛੱਡਣ ਦੇ ਨਾਲ ਤੁਹਾਡੇ ਬਾਡੀ ਦੇ ਵਿੱਚ ਜਿਹੜੀ ਟਾਈਟਨੈਸ ਹੈ, ਤੁਹਾਡੇ ਮਸਲ ਟਾਈਟ ਹੋਏ ਹੋਏ ਨੇ, ਉਹ ਰਿਲੈਕਸ ਹੁੰਦੇ ਜਾਣਗੇ। ਔਰ ਤੁਹਾਡੀਆਂ ਟੈਨਸ਼ਨਸ, ਵਰੀਜ਼ ਮਹਿਸੂਸ ਕਰਦੇ ਜਾਓ ਕਿ ਬਾਹਰ ਨਿਕਲ ਰਹੀਆਂ ਨੇ। ਅਸੀਂ ਇਨਸਾਨ ਇੰਨੇ ਲਾਲਚੀ ਪ੍ਰਵਿਰਤੀ ਦੇ ਹੁੰਦੇ ਹਾਂ ਵੀ ਅਸੀਂ ਲੈਣਾ ਜਾਣਦੇ, ਦੇਣਾ ਨਹੀਂ ਜਾਣਦੇ। ਤੁਸੀਂ ਸਾਹ ਨੂੰ ਛੱਡਦੇ ਜਾਓ, ਬਾਹਰ ਨੂੰ ਕੱਢਦੇ ਜਾਓ, ਅੰਦਰ ਤਾਂ ਆਪ ਹੀ ਆ ਜਾਊਗਾ। ਸਾਹ ਨੂੰ ਬਾਹਰ ਕੱਢਦੇ ਜਾਓਗੇ, ਉਹਨੇ ਰਿਲੈਕਸ ਹੁੰਦੇ ਜਾਓਗੇ। ਦੇਖੋ, ਹੋ ਰਹੇ ਹੋ ਨਾ ਰਿਲੈਕਸ ਸਾਰੇ? ਕੱਢਦੇ ਜਾਓ। ਗੁੱਡ ਗੁੱਡ, ਵੈਰੀ ਗੁੱਡ। ਰਿਲੈਕਸ ਹੋ ਰਹੇ ਹੋ ਨਾ? ਹੁਣ ਦੇਖੋ, ਆਪਣੇ ਸਿਰ ਤੋਂ ਲੈ ਕੇ ਪੈਰਾਂ ਤੱਕ ਜਿਹੜੇ ਤੁਹਾਡੇ ਸਾਰੇ ਸੈੱਲਸ ਨੂੰ ਵਾਚ ਕਰਦੇ ਜਾਓ, ਦੇਖਦੇ ਜਾਓ। ਤੁਹਾਡੇ ਬ੍ਰੇਨ ਦੇ ਸੈੱਲ ਰਿਲੈਕਸ ਹੋ ਚੁੱਕੇ ਨੇ, ਇੱਕਦਮ ਨਵੇਂ ਨਕੋਰ, ਸ਼ਾਂਤ, ਰਿਲੈਕਸ, ਚਿੰਤਾਵਾਂ ਤੋਂ ਮੁਕਤ। ਆਪਣੀਆਂ ਆਈਜ਼, ਆਪਣਾ ਨੋਜ਼, ਆਪਣੇ ਈਅਰਸ, ਤੁਹਾਡੇ ਜੌਜ਼, ਜਵਾੜੇ ਇੱਕਦਮ ਰਿਲੈਕਸ ਹੋ ਚੁੱਕੇ ਨੇ। ਹੌਲੀ ਹੌਲੀ ਆਪਣਾ ਧਿਆਨ ਨੀਚੇ ਲੈਂਦੇ ਜਾਓ, ਸਵਾਸ ਨੂੰ ਛੱਡਦੇ ਜਾਓ, ਸਾਹ ਨੂੰ ਬਾਹਰ ਛੱਡਦੇ ਜਾਓ, ਟੈਨਸ਼ਨਸ, ਵਰੀਜ਼ ਬਾਹਰ ਕੱਢਦੇ ਜਾਓ ਆਪਦੀਆਂ। ਸਾਡੀ ਗਰਦਨ ਦੇ ਮਸਲ ਬਹੁਤ ਟਾਈਟ ਹੁੰਦੇ ਨੇ ਟੈਨਸ਼ਨਸ ਨਾਲ। ਦੇਖੋ ਕਿਵੇਂ ਰਿਲੈਕਸ ਹੋ ਚੁੱਕੇ ਨੇ। ਗਰਦਨ 'ਤੇ ਧਿਆਨ ਕਰ ਲਓ ਔਰ ਸਾਹ ਨੂੰ ਬਾਹਰ ਛੱਡਦੇ ਜਾਓ। ਦੇਖੋ ਕਿਵੇਂ ਮਸਲ ਰਿਲੈਕਸ ਹੋ ਗਏ ਤੁਹਾਡੇ। ਆਪਣੇ ਮੋਢੇ ਦੇਖੋ, ਮੋਢਿਆਂ 'ਤੇ ਕਿੰਨਾ ਵਜ਼ਨ ਹੈ ਸਾਡਿਆਂ ਦੇ ਉੱਤੇ, ਕਿੰਨੇ ਟਾਈਟ ਹੋਏ ਹੋਏ ਨੇ ਵਰੀਜ਼ ਕਰਕੇ। ਔਰ ਦੇਖੋ ਮੋਢੇ ਰਿਲੈਕਸ ਹੋ ਗਏ। ਤੁਹਾਡੇ ਲੈਫਟ ਅਤੇ ਰਾਈਟ ਬਾਜ਼ੂ ਰਿਲੈਕਸ ਹੋ ਚੁੱਕੀ ਹੈ। ਔਰ ਤੁਹਾਡਾ ਹਾਰਟ, ਲੰਗਸ, ਤੁਹਾਡਾ ਲੀਵਰ, ਉੱਥੇ ਧਿਆਨ ਕਰੋ ਆਪਣੇ ਚੈਸਟ ਦੇ ਉੱਪਰ, ਇਹਨਾਂ ਆਰਗਨਸ ਦੇ ਉੱਪਰ। ਔਰ ਸਾਹ ਨੂੰ ਛੱਡਦੇ ਜਾਓ ਬਾਹਰ, ਖੂਬ ਜ਼ੋਰ ਨਾਲ ਛੱਡਦੇ ਜਾਓ। ਔਰ ਟੈਨਸ਼ਨਸ, ਵਰੀਜ਼ ਬਾਹਰ ਨਿਕਲ ਰਹੀਆਂ ਨੇ। ਆਪਣਾ ਧਿਆਨ ਪੈਂਕਰੀਆਜ਼, ਕਿਡਨੀਜ਼, ਇੰਟੈਸਟਾਈਨਸ ਦੇ ਉੱਪਰ ਦੇਖੋ ਔਰ ਸਾਹ ਨੂੰ ਛੱਡਦੇ ਜਾਓ। ਦੇਖੋ ਕਿਵੇਂ ਰਿਲੈਕਸ ਹੁੰਦੇ ਜਾ ਕੇ, ਰਿਲੈਕਸ ਹੋ ਰਹੇ ਹੋ, ਸ਼ਾਂਤ ਹੋ ਰਹੇ ਹੋ। ਆਪਣਾ ਧਿਆਨ ਯੂਰਿਨਰੀ ਆਰਗਨਸ, ਤੁਹਾਡੇ ਥਾਈਜ਼, ਗੋਡੇ, ਹੱਥਾਂ ਦੀਆਂ ਪਿੰਜਣੀਆਂ, ਤੁਹਾਡੇ ਪੈਰਾਂ ਤੱਕ ਧਿਆਨ ਕਰੋ। ਔਰ ਨਾਲ ਹੀ ਨਾਲ ਸਾਹ ਨੂੰ ਬਾਹਰ ਛੱਡਦੇ ਜਾਓ। ਛੱਡਦੇ ਜਾਓਗੇ, ਜਿੰਨਾ ਬਾਹਰ ਛੱਡਦੇ ਜਾਓਗੇ ਉਨਾ ਸ਼ਾਂਤ ਹੁੰਦੇ ਜਾਓਗੇ। ਅੱਜ ਤੱਕ ਅਸੀਂ ਸਾਹ ਲੈਣ ਦੀ ਪ੍ਰਕਿਰਿਆ ਜਾਣੀ ਸੀ, ਛੱਡਣ ਦੀ ਪ੍ਰਕਿਰਿਆ ਕਰਕੇ ਦੇਖੋ, ਛੱਡਣਾ ਸਿੱਖੋ, ਉਨੇ ਸ਼ਾਂਤ ਹੁੰਦੇ ਜਾਓਗੇ। ਕਿਉਂਕਿ ਜਦੋਂ ਅਸੀਂ ਕਿਸੇ ਚੀਜ਼ ਨੂੰ ਛੱਡਦੇ ਨਹੀਂ, ਉਹਨੂੰ ਅਸੀਂ ਕੁੱਟ ਜਾਂਦੇ ਹਾਂ। ਇਸ ਕਰਕੇ ਇਹਨੂੰ ਛੱਡੋ। ਦੇਖੋ ਹੋ ਗਏ ਨਾ ਸ਼ਾਂਤ ਸਾਰੇ? ਗੁੱਡ। ਤੁਹਾਡੇ 'ਚੋਂ ਜਿਹੜਾ ਇਸ ਕਿਰਿਆ ਨੂੰ ਡਿਟੇਲਡ ਤਰੀਕੇ ਨਾਲ ਕਰਨਾ ਚਾਹੇਗਾ, ਉਹਦੇ ਵਾਸਤੇ ਮੈਂ ਵੱਖਰੇ ਤੌਰ 'ਤੇ ਇੱਕ ਵੀਡੀਓ ਪਾ ਰਿਹਾ ਕਿ ਤੁਹਾਡਾ ਬਾਡੀ ਦਾ ਇੱਕ ਇੱਕ ਸੈੱਲ ਨੂੰ ਕਿਵੇਂ ਤੁਸੀਂ ਰਿਲੈਕਸ ਕਰਨਾ ਹੈ। ਤੁਹਾਡਾ ਧੰਨਵਾਦ ਸਾਰਿਆਂ ਦਾ। ਤੁਸੀਂ ਇਹਨੂੰ ਬੜਾ ਵਧੀਆ ਤਰੀਕੇ ਨਾਲ ਕੀਤਾ। 3-4 ਮਿੰਟ ਰੋਜ਼ ਇਸ ਕਿਰਿਆ ਨੂੰ ਕਰਨਾ ਤੇ ਫਿੱਟ ਹੋ ਜਾਓਗੇ, ਸ਼ਾਂਤ ਹੋ ਜਾਓਗੇ। ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਦਿਓ ਤੇ ਹੋਰ ਵੀਡੀਓਜ਼ ਦੇਖਣ ਲਈ ਬੈਲ ਆਈਕਨ ਦਬ ਦਿਓ ਤੇ ਮੇਰੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰੋ।